ਸਾਡੇ ਨਾਲ ਆਲੇ ਦੁਆਲੇ ਹੋ ਰਿਹਾ ਕਿ ਸਿੱਖਾਂ ਨੂੰ ਸਾਡੇ ਖਾਸ ਕਰਕੇ ਲੜਕੀਆਂ ਨੂੰ ਟਾਰਗੇਟ ਕੀਤਾ ਜਾਂਦਾ, ਸੋ ਉਹਦੇ 'ਤੇ ਉਹਦੇ ਹੀ ਆਧਾਰ 'ਤੇ ਜੋ ਇਹ ਨਹੀਂ ਕਿ ਇਹ ਬਿਲਕੁਲ ਇਹ ਗੱਲਾਂ ਹਰ ਰੋਜ਼ ਹੋ ਰਹੀਆਂ ਨੇ ਸਾਡੇ ਆਲੇ ਦੁਆਲੇ, ਅਤੇ ਉਹਨਾਂ ਵਿੱਚੋਂ ਇੱਕ ਜਿਹੜੀ ਕਿਸੇ ਲੜਕੀ ਦੀ ਦਾਸਤਾਨ ਜਿਹੜੀ ਆ ਉਹ ਇਹਨਾਂ ਨੇ ਪਿੱਕ ਕਰਕੇ ਉੱਤੇ ਫਿਲਮ ਬਣਾਈ। ਅਤੇ ਦੀਪਾ ਭਾਜੀ ਨਾਲ ਮੈਂ ਗੱਲ ਕਰਾਂਗਾ। ਦੀਪਾ ਭਾਜੀ, ਤੁਹਾਡੇ ਮਨ ਵਿੱਚ ਜਿਹੜੀ ਇਹ ਗੱਲ ਆ ਇਹ ਕਦੋਂ ਜਾਂ ਕਿੱਦਾਂ, ਤੁਸੀਂ ਮੈਨੂੰ ਪਤਾ ਆਪਣੀ ਜਿਹੜੀ ਤੁਹਾਡੀ ਸਿੱਖ ਯੂਥ ਬਰਮਿੰਘਮ, ਤੁਸੀਂ ਬੜੇ ਕਾਫੀ ਐਕਟਿਵ ਹੋ ਹਰੇਕ ਪਾਸੇ ਸੋਸ਼ਲ ਮੀਡੀਆ 'ਤੇ, ਖਾਸ ਕਰਕੇ ਦੀਪਾ ਭਾਜੀ ਦਾ ਤੁਹਾਡੀ ਐਕਟੀਵਿਟੀ ਬਹੁਤ ਵਧੀਆ, ਤੁਸੀਂ ਲਾਈਵ ਸ਼ੋਅ ਵੀ ਕਰਦੇ ਹੋ ਆਪਣੇ ਪ੍ਰੋਗਰਾਮ 'ਤੇ, ਅਤੇ ਤੁਹਾਡੇ ਹਾਊ ਯੂ ਫੀਲ ਕਿ ਤੁਹਾਨੂੰ ਇਹ ਕਿੱਦਾਂ ਸੋਚ ਆਈ ਕਿ ਤੁਸੀਂ ਇਹ ਜਿਹੜੀ ਫਿਲਮ ਹੈ ਤੁਸੀਂ ਮਿਸਯੂਜ਼ ਜਿਹੜਾ ਚਸਤਾ? ਆਪਾਂ ਯੂ ਨੋ ਆਲ ਡੇ ਟੂ ਡੇ ਵਾਟ ਵੀ ਡੂ ਇਜ਼ ਦ ਕੇਸਿਸ ਓਕੇ ਐਲਕੋਹਲ ਡਰੱਗਸ ਸੈਕਸੁਅਲ ਗਰੂਮਿੰਗ ਡੋਮੈਸਟਿਕ ਵਾਇਲੈਂਸ ਸਾਰੇ ਆਈ ਜਾਂਦੇ ਸਾਨੂੰ ਕੇਸ। ਓਕੇ ਐਂਡ ਸਾਡੇ ਟੀਮ ਹੈ ਕਿ ਆਪਾਂ ਇਕੱਲੇ ਬਰਮਿੰਘਮ ਨਹੀਂ, ਨਾਓ ਵੀ ਸੀਕਿਊ ਯੂਕੇ, ਵੀ ਗਾਟ ਟੀਮਸ ਇਨ ਡਾਰਬੀ, ਲੰਡਨ, ਅਪ ਨੋਰਥ, ਸੋ ਲੈਸਟਰ, ਨੈਟਵਰਕ ਸਾਰਾ ਇਜ਼ ਓਲ ਓਲ ਓਵਰ ਯੂਕੇ, ਨੈਟਵਰਕਸ ਬਿਗ ਅਕ੍ਰੋਸ ਦ ਯੂਕੇ, very big, and everyone mucks in day to day, does a little bit. Okay. Okay. And around September, October, it was freshers. Okay. Sari universities and we did this grooming campaign, Break the Silence, Sikhs Against Grooming. Okay. Larkianu, jere rape alarms, yeah, personal attack alarms, all vande ge for free. We did a monologue where Ashmeet ne perform kita. And after that, we were telling them all we're going to create this film for the new year. So okay. They've had a few months to settle in uni, and now this film. But the film did a message, yeah, bech. The kalda, what happens, who's the perpetrators, what tarike are used. They're used, yeah. Yeah, and it covers a lot in this film. And I just want to jump on this really important now. You know, the characters, and then everyone put time and effort into their roles, and they had to do sensitive things that they wouldn't do day to day. They came out of into their characters, not what they would normally do day to day. Somebody had to be a groomer. Mm. Nobody wanted to be a groomer. Nobody. And then we had to have Ashmeet, who starred in she was the main star, she was the victim. And nobody, the sensitive scenes in there that people couldn't understand, but everyone, like I do speeches in universities in Godore. People go around for the last 20, 30 years talking about it. Grooming, nobody, basically nobody do anything. Nobody knows actually what grooming is. Mm. When you visualize it through a film, grooming. Fair pata lagna. So that's you trying to that's bring the message, it on the bring message on the has picture. To be through that's, visual. That's the message you want to give it. But Deepa bhai, tusi jidan, if you don't mind, main chahna ke just thoda ja dasso tusi ਫਿਲਮ ਬਾਰੇ, ਮੈਂ ਚਾਹੂੰਗਾ ਜ਼ਰੂਰ ਹੋ ਸਕਦਾ ਤੁਸੀਂ ਵੀ ਹਾਓ ਦੇ ਡੂ ਇਟ, ਜਿਵੇਂ ਜੋ ਗਰੂਮਿੰਗ ਹੁੰਦੀ ਆ ਕਿੱਦਾਂ ਪਲਾਨ ਕਰਦੇ ਨੇ ਥੋੜਾ ਜਿਹਾ, ਇਫ ਯੂ ਡੋਨਟ ਮਾਈਂਡ ਟੂ ਬੀ ਡਿਸਕਲੋਜ਼ਡ। ਨੋ ਪ੍ਰੋਬਲਮ, ਸੋ ਲੈਟ ਮੀ ਜਸਟ ਰਨ ਔਨ ਦ ਫਿਲਮ ਕੁਇਕਲੀ। ਪਲੀਜ਼, ਔਨ ਦ ਫਿਲਮ, ਯਾ ਦੈਟਸ ਵਾਟ। ਫਿਲਮ ਤੇ ਕਿੱਦਾਂ ਦ ਐਫਰਟ ਵੀ ਪੁਟ ਇਨ, ਸਾਨੂੰ ਫਰਮ ਦ ਪ੍ਰੋਜੈਕਟ, ਆਪਾਂ ਵੀ ਆਰ ਨੋਟ ਅ ਆਰਗੇਨਾਈਜੇਸ਼ਨ ਦੈਟ ਹੈਜ਼ ਲੋਟਸ ਆਫ ਮਨੀ, ਸਾਨੂੰ ਆਪਾਂ ਦੋ ਟੀ-ਸ਼ਰਟਾਂ ਬੇਚਦੇ ਦੋ ਕਿੱਦਾਂ, ਟੁਗੇਦਰ ਵੀਵ ਗਾਟ ਦ ਫੰਡਸ ਫਾਰ ਦਿਸ ਫਿਲਮ ਐਂਡ ਇਟ ਕੋਸਟ ਅਸ ਇਨ ਟੋਟਲ £10,000। ਓਕੇ। And with that has what we're trying to do with the film is to raise funds for halfway houses. All right. Halfway house, then I'll take it, they can stay there, it's security, it's nice, it's comfortable. So they're, while they're rehabilitating and changing their lives around, they're in a nice, comfortable environment. So that's why we're making the film, to raise funds for halfway houses in Birmingham. Okay. And so all the way to victim honge, victim all they can come here, you know, you can help. Some of the tarike that the victims have been through, what they've been through, the ordeals, is the scenario. One of the scenarios you could say is somebody hides their identity. Can they sekhya par hege horkos? Then they use kare to wear kare to make out their Sikhs. I was at a university with Ashmeet's sister, and we were on a stool, and somebody was writing his name down as Singh. We looked at his card, and it was something else. ਮੈਂ ਇੱਥੇ ਜ਼ਰੂਰ ਭਾਅ ਜੀ ਉਹਨਾਂ ਨੂੰ ਸਟੋਪ ਕਰਾਂਗਾ। ਇਹ ਗੱਲ ਬੜੀ ਨੋਟ ਕਰਨ ਵਾਲੀ ਹੈਗੀ ਆ ਕਿ ਉਹ ਜਦੋਂ ਪਲੈਨਡ ਕਰਦੇ ਨੇ, ਖਾਸ ਕਰਕੇ ਉਹ ਸਾਡੇ ਟਾਰਗੇਟ ਵੀ ਉਹਨਾਂ ਕੁੜੀਆਂ ਨੂੰ ਕਰਦੇ ਨੇ ਬੇਸਿਕਲੀ, ਜਿਹੜੀਆਂ ਪ੍ਰੋਪਰ ਸਰੂਪ ਦੇ ਵਿੱਚ ਨੇ, ਅਤੇ ਬੜੇ ਕੇਸ ਤੁਸੀਂ ਆਪ ਜੀ ਨੇ ਸੁਣੇ ਵੀ ਨੇ ਜੋ ਕਿ ਸਾਡੇ ਆਈਡੀਅਲ ਨੇ ਸਾਡੀਆਂ ਭੈਣਾਂ, ਕਿ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਬੜੇ ਪਲੈਨਡ ਤਰੀਕੇ ਨਾਲ ਕਿ ਤੁਹਾਨੂੰ ਉਹ ਕੜੇ ਵੀ ਪਾਉਂਦੇ ਨੇ, ਨਾ ਵੀ ਸਿੰਘਾਂ ਵਾਲੇ, ਐਂਡ ਦੇ ਈਵਨ ਠੋਕ ਮਹਾਰਾਜ ਬਾਰੇ ਵੀ ਗੱਲਾਂ ਕਰਦੇ ਨੇ। ਪਰ
ਦੂਜਾ ਜਿਹੜਾ ਇੱਕ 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 ਤਾਂ ਇਹ ਹੋ ਗਿਆ ਕਿ ਉਹ ਕੜੇ ਪਾਉਂਦੇ ਨੇ ਜਾਂ ਜਿੱਦਾਂ ਉਹ ਜਦੋਂ ਸਾਡੀਆਂ ਭੈਣਾਂ ਨੂੰ ਜਿੱਦਾਂ ਪ੍ਰੋਬਲਮਾਂ ਹੁੰਦੀਆਂ ਘਰਾਂ ਦੇ ਵਿੱਚ, ਉਹ ਫਿਰ ਟਾਰਗੇਟ ਉਹਨਾਂ ਦੀ ਫਿਰ ਸਰਚ ਕਰਦੇ ਜਾਂ ਉਦਾਂ ਉਹਨਾਂ ਨੂੰ ਪਿੱਛੇ ਕਿਦਾ ਹਾਉ ਦੇ ਡਿਵੇ ਬੇਸਿਕਲੀ ਬੇਸਿਕਲੀ ਘਰ ਚ ਸਮਟਾਈਮਸ ਗਰਲਸ ਨਾਟ ਆਲ ਦ ਟਾਈਮ ਸਮਟਾਈਮਸ ਗਰਲਸ ਫੀਲ ਦੈਟ ਐਟ ਹੋਮ ਦੇ ਆਰ ਨਾਟ ਨਾਟ ਸੇਫ ਨਾਟ ਸੇਫ ਦੈਟ ਨਾਟ ਨਾਟ ਦ ਸੇਫਟੀ ਐਟ ਹੋਮ ਦੇ ਸੇਫ ਬਟ The dad maybe drinks. Problems. Problem home. Problem. Yeah, that's and what happens, it takes them away from their culture and religion, and what they want to do is go somewhere, and people take advantage of that because they know, because aajkal social media, everyone writes everything, so they're like, oh, my mum's an idiot, or my dad's drunk again. So they use that to... And they target, and they see the vulnerability online, and then they go for the kill. So, jehdi aaj film, aaj din hai ga, shanivar, ਅਤੇ ਫਿਲਮ ਦਾ ਅੱਜ ਸ਼ਾਮ ਨੂੰ ਪ੍ਰੀਮੀਅਰ ਆ ਅਤੇ ਸਿਨੇਮੇ 'ਚ ਅੱਜ ਸ਼ਾਮ ਨੂੰ ਚੱਲਣੀ ਫਿਲਮ ਹਾਂਜੀ 6:30 ਪਿਕਾਡਿਲੀ ਇਜ਼ ਅ ਫਸਟ ਟਾਈਮ ਔਨ ਫਸਟ ਟਾਈਮ ਐਕਸਕਲੂਸਿਵ ਵੀਆਈਪੀ ਟਿਕਟਸ ਓਨਲੀ ਟਿਕਟਾਂ ਮੈਨੂੰ ਪਤਾ ਲੱਗਾ ਕਿ ਸੋਲਡ ਆਊਟ ਹੋ ਗਈ ਫੁੱਲੀ ਆਊਟ ਐਂਡ ਦੇਰਜ਼ ਅ ਗੈਸਟ ਲਿਸਟ ਆਮ ਵੇਟਿੰਗ ਲਿਸਟ ਇਸ ਵਨ ਸ਼ੋ ਦੀ ਭਾਜੀ ਉਹ ਦੇਰਜ਼ ਨੋ ਦੇਰਜ਼ ਅੱਜ ਬਰਮਿੰਗਮ ਆ ਹਾਂਜੀ ਵੈਨਸਡੇ ਵੀ ਡੂਇੰਗ ਲੰਡਨ ਓਕੇ ਐਂਡ ਦੈਨ ਵੀ ਗੋਇੰਗ ਟੂ ਕੈਨੇਡਾ ਐਂਡ ਅਮਰੀਕਾ ਵਿਦ ਦਿਸ ਐਸ ਵੈਲ ਆਲ ਰਾਈਟ ਸੋ ਯੂ ਗੋ ਆਲ ਓਵਰ ਦ ਵਰਲਡ ਬਿਫੋਰ ਵੀ ਰਿਲੀਸ ਇਟ ਔਨ ਡੀਵੀਡੀ ਸੋ ਆਈ ਐਮ ਅਰਜਿੰਗ ਐਵਰੀਵਨ ਟੂ ਸਪੋਰਟ ਦ ਪ੍ਰੋਜੈਕਟ ਮੇਕ ਸ਼ੋਰ ਯੂ ਪਰਚੇਸ ਦ ਡੀਵੀਡੀ ਜ਼ਰੂਰੀ ਲੈਓ ਐਂਡ ਆਲ ਦ ਮਨੀ ਫਰਮ ਦ ਸੇਲਸ ਆਲ ਗੋਜ਼ ਬੈਕ ਇਨਟੂ ਦ ਹਾਫਵੇ ਹਾਊਸਿਸ ਸੋ ਜੋ ਪ੍ਰੋਜੈਕਟ ਹੈਗਾ ਉਹ ਬਹੁਤ ਵੱਡਾ ਹੈ ਅਤੇ ਇੱਕ ਸਟਾਰਟਿੰਗ ਹੈ ਇਹਨਾਂ ਦੀ ਜੋ ਕਿ ਅਵੇਅਰਨੈਸ ਲਿਆਉਣ ਦੀ ਅਤੇ ਸਾਡੀਆਂ ਲੜਕੀਆਂ ਵਾਸਤੇ ਜੋ ਯੰਗਸਟਰ ਨੇ ਯੂਥ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਜਿਨ੍ਹਾਂ ਦੇ ਨਾਲ ਪਿੱਛੇ ਹੋ ਚੁੱਕਾ ਸਾਰਾ ਕੁਛ ਅਤੇ ਉਹਨਾਂ ਨੂੰ ਬਾਹਰ ਕੱਢਣ ਲਈ ਉਹਦੇ ਵਿੱਚ ਕਿ ਇਹ ਜਿਹੜੀ ਇਹਨਾਂ ਦੀ ਸੰਸਥਾ ਉਹ ਹੈਲਪ ਕਰਦੀ ਆ ਅਤੇ ਇਹਦੇ ਵਿੱਚ ਸਭ ਨੂੰ ਜਿਹੜਾ ਰੋਲ ਜਿਹੜਾ ਹਾਰਡ ਆ ਉਹ ਸਾਡੇ ਕੀਤਾ ਭੈਣ ਜੀ ਅਸ਼ਮੀਤ ਕੌਰ ਨੇ ਸੋ ਮੈਂ ਇਹਨਾਂ ਨੂੰ ਵੀ ਜਸਟ ਆਸਕ ਦ ਕੁਐਸਚਨ ਟੂ ਅਸ਼ਮੀਤ ਹਾਊ ਯੂ ਫੀਲ ਵੈਨ ਯੂ ਐਕਚੁਲੀ ਪਲੇ ਦ ਰੋਲ ਵੋ ਯੂ ਫੀਲ ਕੋਈ ਐਕਸਪੀਰੀਅੰਸ ਤੇਰਾ It's probably the hardest role I've ever played in my life, and I've been acting since I was about 7 years old. And obviously training as an actor, I've had to play lots and lots of different characters in order to help me like build my skill set and my experience. Definitely the hardest. I think probably because like it was hectic, like the schedule was hectic, and that did obviously play a part in it. Like we were tired a lot of the time and we had to really keep going, but I think because it was so close emotional to home, yeah, like and really close to home, like relatable, like I said before, like I've worked with Deepa Bhaji before, like I've spoken to victims before, like, and I was, because of that, like that meant something to me. It wasn't just like, oh, I'm doing this for fun, like it affected me because I cared about it and because it's a subject that I'm passionate about, and it was really exhausting, like emotionally draining. There were times on set where I was literally like, I can't do it. Like, and he had, Deepa Bhaji literally had to sit me down and just be like, you have to take some time and just breathe. There was time, like, it was really. That's really, that's really I want to be talk about. ਕਿ ਦੇਖੋ ਇੱਕ ਸਾਡੇ ਅਸ਼ਮੀਤ ਹੋਣਾ ਨੇ ਇਹਨਾਂ ਨੇ ਕੁੜੀ ਨੇ ਰੋਲ ਕੀਤਾ ਅਤੇ ਇਹਨੂੰ ਕਿਸ ਤਰ੍ਹਾਂ ਫੀਲ ਹੋਇਆ ਅਤੇ ਸੋਚੋ ਮੇਰੇ ਹਿਸਾਬ ਨਾਲ ਜਿਹੜੇ ਸਾਡੇ ਵਿਊਜ਼ ਹੋਣੇ ਜਿਨ੍ਹਾਂ ਨਾਲ ਪ੍ਰੋਗਰਾਮ ਵੀ ਦੇਖਣਾ ਅਸੀਂ ਸਾਰੇ ਧੀਆਂ ਭੈਣਾਂ ਵਾਲੇ ਹਾਂ ਸੋਚੋ ਉਹਨਾਂ ਕੁੜੀਆਂ ਨਾਲ ਉਹਨਾਂ ਲੜਕੀਆਂ ਨਾਲ ਜਿਨ੍ਹਾਂ ਨਾਲ ਇਹ ਕੁਛ ਰਿਐਲਿਟੀ ਵਿੱਚ ਹੋਇਆ ਅਤੇ ਉਹ ਵਿਚਾਰੀਆਂ ਦੱਸ ਵੀ ਨਹੀਂ ਸਕੀਆਂ ਇੱਕ ਬਹੁਤ ਵੱਡੀ ਮਤਲਬ ਸੋਚਣ ਵਾਲੀ ਗੱਲ ਹੈ ਅਤੇ ਇਹ 'ਤੇ ਅਵੇਅਰਨੈਸ ਹੋਣੀ ਵੀ ਬਹੁਤ ਜ਼ਰੂਰੀ ਹੈ ਅਤੇ ਕਈਆਂ ਦੀ ਜੋ ਅੱਜ ਮੀਡੀਆ ਵੀ ਹੈ ਸੋਸ਼ਲ ਮੀਡੀਆ ਵੀ ਹੈ ਸਾਰੇ ਤਰੀਕੇ ਨਾਲ ਅਸੀਂ ਗੱਲ ਵੀ ਕਰ ਸਕਦੇ ਹਾਂ ਪਲੇਟਫਾਰਮ ਹੈ ਤੁਹਾਡੇ ਕੋਲ ਤੁਹਾਡਾ ਆਪਣਾ ਜੋ ਕਿ ਇੱਥੇ ਆਣ ਕੇ ਆਪਾਂ ਗੱਲ ਵੀ ਕਰ ਸਕਦੇ ਹਾਂ ਐਂਡ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਸ ਸਟਾਰਟਿਡ ਐਂਡ ਹਲੇ ਬਿਗਿਨਿੰਗ ਵਿੱਚ ਆ ਕਹਿੰਦੇ ਵੀ ਹੌਲੀ ਹੌਲੀ ਦੇਖੋ ਅੱਗੇ ਸਮਾਂ ਬਹੁਤ ਹੈ ਵਧੀਆ ਪ੍ਰੋਗਰਾਮ ਵੀ ਆਪਾਂ ਕਰਾਂਗੇ ਇਸ ਚੀਜ਼ ਨੂੰ ਅਵੇਅਰਨੈਸ ਲਿਆਉਣ ਦੀ ਵੀ ਪਰ ਤੁਸੀਂ ਇੱਕ ਸਕਿੰਟ ਅੱਖਾਂ ਬੰਦ ਕਰਕੇ ਸੋਚੋ ਕਿ ਜੇ ਕਿਸੇ ਲੜਕੀ ਦੇ ਨਾਲ ਇਹ ਹੈਪਨ ਹੋਇਆ ਰਿਐਲਿਟੀ ਦੇ ਵਿੱਚ ਉਹ ਵਿਚਾਰੀ ਦੇ ਨਾਲ ਕਿਸ ਤਰ੍ਹਾਂ ਹੋਏਗਾ ਇਹ ਤਾਂ ਇੱਕ ਫਿਲਮ ਦੇ ਵਿੱਚ ਇਹਨਾਂ ਨੇ ਇੱਕ ਸੀਨ ਕ੍ਰੀਏਟ ਕੀਤਾ ਅਤੇ ਤਾਂ ਵੀ ਮੈਂ ਦੇਖਿਆ ਇਹਨਾਂ ਨੂੰ ਪਿੱਛੇ ਵੀ ਬੰਦਾ ਇਮੋਸ਼ਨਲ ਹੋ ਜਾਂਦਾ ਦੀਪਾ ਭਾਅ ਜੀ ਅੱਜ ਸ਼ਾਮ ਨੂੰ ਤੁਹਾਡੇ ਕਿੱਦਾਂ ਤੁਹਾਨੂੰ ਲੱਗ ਰਿਹਾ ਕਿ ਜਿਹੜਾ ਇੱਕ ਡ੍ਰੀਮ ਸੀ ਤੁਹਾਡਾ ਜਿਹੜੀ ਇੱਕ ਪ੍ਰੋਜੈਕਟ ਤੁਸੀਂ ਸ਼ੁਰੂ ਕੀਤਾ ਫਿਲਮ ਈਵਨ ਅਵੇਅਰਨੈਸ ਲਿਆਉਣ ਵਾਸਤੇ ਸੋ ਅੱਜ ਸ਼ਾਮ ਨੂੰ ਤਕਰੀਬਨ ਥੋੜ੍ਹੇ ਹੀ ਘੰਟੇ ਰਹਿੰਦੇ ਨੇ ਤੁਸੀਂ ਉਸ ਚੀਜ਼ ਨੂੰ ਬਿਗ ਪਿਕਚਰ 'ਤੇ ਬਿਗ ਮੰਚ 'ਤੇ ਦੇਖਣਾ ਬਿਗ ਪਲੇਟਫਾਰਮ 'ਤੇ ਦੇਖਣਾ ਮੁਝ ਫੀਲ I feel like this is just a start at a shuruwa because within the small space of time we've done this we're going to send a bigger message out there jodi baddi message ya it's going to go
international, and with that we can gain as much support. More people will come forward. Yudashmit, she's come forward. She's a student. That's why we aim for students, because they have a lot of spare time to offer to do seva. So if we target students to do seva, when they actually get into the quiz, they'll still be putting that 10% of effort, 10% of their dasman into those Bantik projects. So she knows this is Bantik. Everything we do is Bantik. We only care for the Bant. We don't care about nothing else. Bant comes before our own lives. Dinarat, I'm up and down. First thing in the morning, she's ringing me. We're ringing other people. Dinarat, we're on the phone. Very good work together. We really put effort. And you know what? The best thing, we're a young organization. We've got a line. If people cross it, we won't work with them. Yeah, we have that strict code of conduct. But if anyone's more than willing to support, and we'll support them. Last week, we supported other organizations like Basic Ziki. When times are hard for others, we'll support them fully as much as we can. And when now it's our time to be supportive, people support us because of the efforts we've gone to for this. All we're asking is to help us raise funds for this halfway house for our own sisters. They're not my sakepan, are they? But it's about izzat. And if we look back in the days, the bad thing, how they do it, basically. Yeah. All the brother and sister, Deepa Bhaji, jehdi gal keh rahe ne, eh bahut sochan wali gal hai ki takriban jis tarah project oh hor vi karna, hor awareness vi lyaune chahunde ne, par kam hai vadda, par tuhade saath di vi zarurat hai. I request all my brother and sister, youngster, sara youth ke jehdi jis tarah vi inna ne on time to time eh apni marketing karnge, dassange DVDs vi, t-shirts vi, all over the world. ਇਹ ਚਾਹੁੰਦੇ ਨੇ ਕਿ ਜਿਹੜੀ ਫਿਲਮ ਆ ਇਹਨੂੰ ਇਹਨੂੰ ਵੱਡੇ ਪਲੇਟਫਾਰਮ 'ਤੇ ਲੈ ਕੇ ਜਾਣ, ਅਤੇ ਤੁਹਾਨੂੰ ਸਾਰਿਆਂ ਦੀ ਤੁਹਾਡੇ ਸਪੋਰਟ ਦੀ ਲੋੜ ਆ. ਸਪੋਰਟ ਕਰੋ ਕਿ ਸਾਡੇ ਜਿਹੜੇ ਜੋ ਪਿੱਛੇ ਹੋ ਗਿਆ ਸਾਡੇ ਨਾਲ, ਉਹ ਤਾਂ ਹੋ ਗਿਆ ਕਿ ਆਉਣ ਵਾਲੇ ਸਮੇਂ 'ਚ ਜੇ ਅਸੀਂ ਇੱਕ ਜਾਂ ਦੋ ਸਾਡੀਆਂ ਭੈਣਾਂ ਨੂੰ ਵੀ ਬਚਾ ਸਕੀਏ. ਸੋ ਦਸ ਬਿਗੇਸਟ ਵਿਨਰ ਜੋ ਸਾਡਾ ਏਮ ਹੈ ਸਾਡੇ ਇਹ ਨੌਜਵਾਨਾਂ ਦਾ ਅਤੇ ਸਾਡੀਆਂ ਭੈਣਾਂ ਦਾ, ਇਹ ਇਹਨਾਂ ਦਾ ਮਕਸਦ ਆ ਜਿਹੜਾ ਉਹ ਕਾਮਯਾਬ ਹੋ ਜਾਏਗਾ ਕਿ ਜੇ ਇੱਕ ਜਾਂ ਦੋ ਦੀ ਵੀ ਆਉਣ ਵਾਲੇ ਸਮੇਂ 'ਚ ਜਿੰਨੀ ਵੱਧ ਤੋਂ ਵੱਧ ਐਜੂਕੇਸ਼ਨ ਇਸ ਫਿਲਮ ਨੂੰ ਅਸੀਂ ਪ੍ਰਮੋਟ ਕਰਾਂਗੇ ਜਾਂ ਇਸ ਚੀਜ਼ ਨੂੰ ਅਸੀਂ ਆਲੇ ਦੁਆਲੇ ਸੋਸ਼ਲ ਮੀਡੀਆ 'ਤੇ ਜਿੱਥੇ ਜਿੱਥੇ ਤੁਹਾਡਾ ਨੈਟਵਰਕ ਹੈਗਾ ਉੱਥੇ ਤੁਸੀਂ ਇਹਨੂੰ ਪਾਵੋ, ਆਪਣੇ ਨੈਟਵਰਕ 'ਚ ਸ਼ੇਅਰ ਕਰੋ ਅਤੇ ਪਤਾ ਲੱਗੇ ਕਿ ਉਹ ਕੌਣ ਨੇ ਲੋਕ, ਕਿਹੜੀਆਂ ਤਾਕਤਾਂ ਨੇ ਜਿਹੜੀਆਂ ਪਿਛਲੇ ਤਕਰੀਬਨ ਇਸ ਕੰਟਰੀ ਵਿੱਚ ਪਿਛਲੇ 50 ਈਅਰ ਤੋਂ ਵੱਖ ਵੱਖ ਤਰੀਕੇ ਨਾਲ ਬੜੇ ਬੜੇ ਵੱਡੇ ਕੇਸ ਆਉਂਦੇ ਨੇ ਜਿਨ੍ਹਾਂ ਵਿੱਚ ਸਾਡੇ ਨੌਜਵਾਨਾਂ ਨੂੰ ਪ੍ਰੋਬਲਮਸ ਵੀ ਆਈਆਂ ਕਾਫੀ. ਪਰ ਫਿਰ ਵੀ ਮੈਂ ਦੱਤ ਦਿੰਦਾ ਇਹਨਾਂ ਨੌਜਵਾਨਾਂ ਦੀ, ਜਿਹੜਾ ਇਹਨਾਂ ਦਾ ਗਰੁੱਪ ਹੈਗਾ ਇਹ ਬੜਾ ਇਸ ਗੱਲ 'ਤੇ ਮਿਹਨਤ ਕਰਦੇ ਨੇ, ਖਾਸ ਕਰਕੇ ਸਪੈਸ਼ਲੀ ਦੀਪਾ ਭਾਜੀ. ਅਸ਼ਮੀਤ, ਵਟ ਆਸ ਯੂ ਵਾਂਟ ਟੂ ਸੇ ਅਬਾਊਟ ਦ ਟੁਨਾਈਟ ਵਿਦ ਦ ਫਿਲਮ ਟੂ ਯੋਰ ਵਿਊਜ਼? ਜਸਟ ਦੈਟ ਔਰ ਯੋਰ ਸਪੋਰਟ? Just remember why we're doing this. It's been like a really long process, not just like all the behind the scenes work, constant like hours on end, like up at all hours of the night, getting bits and bobs done. We've got people running around doing stuff now. Just remember why we're doing it. Remember why Sikh Youth UK does the seva that they do. They do it because they want to make the bond better, to make the bond stronger, to help in the community and to constantly do positive things. But we need people to help us do that. We need people supporting that and backing that. And that's why this halfway house is so important, because it's just another positive way of putting something back into the community. And I think that's what Sikh Youth UK is all about, like keeping active, and like Deepa Bhaji said before, like putting the bond first. We know the issues in the bond, and that's why we're addressing it. That's why this film was created in the first place. But issue ta bahut ne. The big thing is what you do about that. Issue ta bahut ne, matlab ke tusi koi koshish kiti hai ke the first touching jehdi problem hai biggest in the community, ਕਿ ਐਟਲੀਸਟ ਯੂ ਡੂ ਸਮਥਿੰਗ. ਅਤੇ ਇਸ਼ੂ ਸਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਕਈ ਵਾਰ ਘਰਾਂ 'ਚ ਬੈਠੇ ਗੱਲਾਂ ਕਰੀ ਜਾਂਦੇ ਕਿ ਦਿਸ ਇਜ਼ ਇਸ਼ੂ ਐਂਡ ਦ ਟੇਬਲਾਂ 'ਤੇ ਬਹਿ ਕੇ ਗੱਲਾਂ ਕਰਦੇ, ਬਟ ਐਟਲੀਸਟ ਯੂ ਟਰਾਈ ਟੂ ਡੂ ਸਮਥਿੰਗ. ਐਂਡ ਅਵੇਅਰਨੈਸ ਲੈਣ ਦੀ. ਦੀਪਾ ਭਾਅ ਜੀ, ਕੋਈ ਹੋਰ ਕੁਐਸਚਨ ਜਿਹੜਾ ਤੁਸੀਂ ਕਹਿਣਾ ਚਾਹੁੰਦੇ ਹੋ ਅਬਾਊਟ ਦ ਫਿਲਮਸ, ਜਿਹੜਾ ਮੇਰੇ ਕੋਲੋਂ ਨਾ ਪੁੱਛਿਆ ਜਾਵੇ, ਪੁੱਛਿਆ ਹੋਇਆ ਹੋਵੇ ਹਲੇ? ਵਟ ਆਸ ਯੂ ਵਾਂਟ ਟੂ ਸੇ? ਜਸਟ ਯੂ ਨੋ ਵਾਟ, ਸਪੋਰਟ ਅਸ, ਬੀ ਪ੍ਰੋਐਕਟਿਵ. ਇਫ ਯੂ ਆਰ ਗੁੱਡ ਐਟ ਸਮਥਿੰਗ, ਇਫ ਯੂ ਆਰ ਗੁੱਡ ਐਟ ਮੀਡੀਆ, help us. If you're good at writing articles, get on board, help us. If you're good at acting like Ashmi is, come on board. We got bigger projects, like
planned for later in the year. Mm-hmm. We're not stopping here. We've got bigger things planned. This is the first one. We this just is started. Just a start. And there's a lot to lot more to happen. A lot more. We've got ideas in the. We're keeping them close to our chest. But we've got three big projects lined up: two for this year, and one for early next year. So we're keeping them close. But this year, the main priority is. The UK halfway houses, safe houses. That's the priority first. So ਇਹ ਤਾਂ ਜਿਹੜਾ ਪ੍ਰੋਜੈਕਟ ਹੈਗਾ ਇਹ ਉਹਨਾਂ ਦਾ ਅਸਲ 'ਚ ਏਮ ਹੈ ਕਿ ਹੋਰ ਇਸ ਤਰ੍ਹਾਂ ਦੇ ਪ੍ਰੋਜੈਕਟ ਹੋਰ ਤਰ੍ਹਾਂ ਦੇ ਵੀ ਜੋ ਕਿ ਹੈਪਨਿੰਗ ਡੇ ਟੂ ਡੇ ਸਾਡੇ ਆਲੇ ਦੁਆਲੇ ਮਤਲਬ ਕਲਚਰ ਵਿੱਚ ਹੋ ਰਹੀਆਂ ਨੇ ਉਹਨਾਂ ਨੂੰ ਬਾਹਰ ਲੈ ਕੇ ਆਉਣ ਲਈ ਅਤੇ ਪਰ ਉਹਨਾਂ ਦੇ ਨਾਲ ਗੱਲ ਜਿਹੜੀ ਉਹਨਾਂ ਦੀ ਬਿਲਕੁਲ ਸਹੀ ਹੈ ਕਿ ਸਪੋਰਟ ਹਰੇਕ ਪ੍ਰੋਜੈਕਟ ਜਿਹੜਾ ਵੀ ਆਪਾਂ ਕਰਦੇ ਈਵਨ ਦਿਸ ਇਜ਼ ਮੀਡੀਆ ਵੀ ਟੋਕਿੰਗ ਬੈਕ ਕੇ ਟੀ ਵੀ 858 ਇੱਥੇ ਵੀ ਤੁਹਾਨੂੰ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸਪੋਰਟ ਇਹ ਨਹੀਂ ਹੁੰਦੀ ਕਿ ਪੈਸਾ ਪੈਸਾ ਤਾਂ ਚਾਹੀਦਾ ਮਹਾਰਾਜ ਦੀ ਕਿਰਪਾ ਨਾਲ ਪੈਸੇ ਮਿਲ ਵੀ ਜਾਂਦੇ ਨੇ ਪਰ ਗੱਲ ਇਹ ਹੈ ਕਿ ਉਹ ਪੈਸੇ ਜਿਹੜੇ ਮਿਲਦੇ ਨੇ ਉਹਨਾਂ ਨੂੰ ਅਸੀਂ ਯੂਜ਼ ਸਹੀ ਕਰਦੇ ਹਾਂ ਜਾਂ ਮਿਸਯੂਜ਼ ਕਰਦੇ ਹਾਂ ਜੇ ਹਰੇਕ ਚੀਜ਼ ਨੂੰ ਲਿੰਕ ਕਰ ਲਓ ਤੁਸੀਂ ਜਿਹੜੀ ਮਿਸਯੂਜ਼ ਟਰੱਸਟ ਫਿਲਮ ਆ ਜਿਹੜੀ ਇਹਨਾਂ ਨੇ ਇੱਕ ਇੱਕ ਪਲੇਟਫਾਰਮ ਜਾਂ ਸਕਰੀਨ 'ਤੇ ਲੈ ਕੇ ਆਉਣ ਦੀ ਸਟੋਰੀ ਜਿਹੜੀ ਕੋ ਜਿਹੜੀ ਰੀਅਲ ਹੈਪਨ ਹੋਈ ਆ ਉਹਨੂੰ ਕਿਸੇ ਨਾ ਕਿਸੇ ਧੀ ਜਾਂ ਭੈਣ ਦੇ ਨਾਲ ਸਾਡੀ ਜਾਂ ਉਹ ਵੀ ਸਾਡੀ ਬੱਚੀ ਹੋਏਗੀ ਜਿਹੜੀ ਸਟੋਰੀ ਨੂੰ ਇਹਨੇ ਐਕਚੁਅਲੀ ਪਲੇ ਕੀਤਾ ਅਤੇ ਉਹਦੇ ਨਾਲ ਅਵੇਅਰਨੈਸ ਲਿਆਉਣ ਦੀ ਕੋਸ਼ਿਸ਼ ਕੀਤੀ ਆ ਉਹ ਇਸ ਤਰ੍ਹਾਂ ਕੋਈ ਵੀ ਕੰਮ ਆਪਾਂ ਕਰਦੇ ਹਾਂ ਸੋ ਇਹ ਜਿਹੜੀ ਸਟੋਰੀ ਹੈਗੀ ਫਿਲਮ ਜਿਹੜੀ ਹੈ ਮਿਸਯੂਜ਼ ਟਰੱਸਟ ਮੇਰੇ ਹਿਸਾਬ ਨਾਲ ਜਦੋਂ ਕਦੀ ਅਸੀਂ ਪਿੱਛੇ ਟ੍ਰੇਲਰ ਵੀ ਜਿਹੜੇ ਇਸ਼ੂ ਕੀਤੇ ਨੇ ਜੋ ਵੀ ਟੀਜ਼ਰ ਵੀ ਕੀਤੇ ਹਰੇਕ ਪਾਸੇ ਹਰੇਕ ਨੌਜਵਾਨ ਦੇ ਜਿਹੜੇ ਯੂਥ ਹੈ ਉਹਨਾਂ ਦੀ ਜ਼ੁਬਾਨ 'ਤੇ ਆ ਕਿ ਵੀ ਤੁਸੀਂ ਫਿਲਮ ਦੇਖਣੀ ਆ ਫਿਲਮ ਆ ਰਹੀ ਆ ਬਟ ਬਣਾ ਕੌਣ ਰਿਹਾ ਉਹ ਸਾਡੇ ਦੀਪਾ ਭਾਅ ਜੀ ਹੋਣੀ ਬੜੀ ਮਿਹਨਤ ਕੀਤੀ ਹੈ ਹੈਡਕ ਵੀ ਬਹੁਤ ਦਿੰਦੇ ਨੇ ਮੈਂ ਤੁਹਾਨੂੰ ਔਨ ਕੈਮਰਾ ਕਹਿ ਜਾਵਾਂ ਵੀ ਹੋ ਸਕਦਾ ਮੇਰੇ ਨਾਲ ਗੁੱਸੇ ਹੋਵੇ ਸਾਡੇ ਕੋਲ ਵੀ ਆਣ ਕੇ ਕਈ ਵਾਰ ਅਸੀਂ ਦੇਖਿਆ ਰਾਤ ਨੂੰ 12-12 1-1 ਵਜੇ ਤਾਈਂ ਮੈਂ ਖੁਦ ਆਪ ਪਰਸਨਲੀ ਬੈਠ ਕੇ ਇੱਥੇ ਜਿਹੜੇ ਨੌਜਵਾਨਾਂ ਨੇ ਜਾਂ ਜਿਹੜੀ ਇਹਨਾਂ ਦੀ ਟੀਮ ਨੇ ਐਡਿਟ ਕੀਤੀ ਆ ਕਿਉਂਕਿ ਇਹ ਬਹੁਤ ਵੱਡਾ ਪ੍ਰੋਜੈਕਟ ਆ ਈਵਨ ਦੀਪਾ ਭਾਅ ਜੀ ਕਿੰਨੇ ਚਿਰ ਦੀ ਫਿਲਮ ਆ ਇਹ 60 ਮਿੰਟ ਬਿਕੋਜ਼ 60 ਮਿੰਟਸ 60 ਮਿੰਟ ਜਿਹੜੇ ਆ ਇਹਨੂੰ ਐਡਿਟ ਕਰਨ ਲਈ ਮੇਰੇ ਹਿਸਾਬ ਨਾਲ ਦਿਨਪੁਰ ਰਾਤ ਇੱਕ ਨੌਜਵਾਨ ਸਾਡਾ ਆ ਉਹ ਵਿਚਾਰਾ ਆਪਣੇ ਘਰੋਂ ਦਿਨਪੁਰ ਰਾਤ ਇੱਕ ਨੇ ਇੱਕ ਦਾ ਤਾਂ ਮੈਨੂੰ ਪਤਾ ਨਹੀਂ ਹੋਰ ਕਿੰਨੇ ਇੱਕ ਬੰਦੇ ਇਹਦੇ ਵਿੱਚ ਇਨਵੋਲਵ ਆ ਜਿਨ੍ਹਾਂ ਨੇ ਦਿਨਪੁਰ ਰਾਤ ਮਿਹਨਤ ਕਰਕੇ ਇਸ ਪ੍ਰੋਜੈਕਟ ਨੂੰ ਇਹ ਇਸ ਪ੍ਰੋਜੈਕਟ ਨੂੰ ਇਸ ਮੰਚ 'ਤੇ ਕਿ ਅੱਜ ਉਹ ਦਿਨ ਆ ਗਿਆ ਜਿਸ ਦਿਨ ਇਹ ਫਿਲਮ ਜਿਹੜੀ ਹੈ ਇਹ ਤੁਸੀਂ ਵੀ ਆਮ ਲੋਕ ਜਿਹੜੇ ਬਾਹਰ ਦੇਖ ਸਕਦੇ ਆ ਵੱਡੇ ਪਲੇਟਫਾਰਮ ਨਾਲ ਮੈਂ ਗੱਲ ਇਹ ਜ਼ਰੂਰ ਕਹਾਂ ਕਿ ਜਿਹੜਾ ਇਹ ਪ੍ਰੋਜੈਕਟ ਹੈ ਇਹਦੇ ਵਿੱਚ ਸਾਰੇ ਤਕਰੀਬਨ ਸਲਿਸਟਰਸ ਪੜ੍ਹੇ ਲਿਖੇ ਨੌਜਵਾਨ ਬਹੁਤ ਜ਼ਿਆਦਾ ਨੇ ਜਿਨ੍ਹਾਂ ਨੂੰ ਮੈਂ ਪਰਸਨਲੀ ਜਾਣਦਾ ਦੀਪਾ ਭਾਅ ਜੀ ਅਮ ਰਾਈਟ ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਐਜੂਕੇਸ਼ਨ ਇਹ ਲੜਕੀ ਵੀ ਜੋ ਇਸ਼ਮੀਤ ਵੀ ਹੈ ਇਹ ਆਪਣੇ ਲੰਡਨ ਸਟੱਡੀ ਮੇਰੇ ਸਾਨੂੰ ਲੰਡਨ ਤੋਂ ਆਉਂਦੇ ਨਾ ਭੈਣ ਜੀ ਲੰਡਨ ਤੋਂ ਯੂ ਬਿਲੋਂਗ ਟੂ ਲੰਡਨ ਸੋ ਲੰਡਨ ਤੋਂ ਆਣ ਕੇ ਐਡੀ ਦੂਰ ਇਹਨਾਂ ਨੇ ਵਿਚਾਰਿਆਂ ਨੇ ਕੰਮ ਕੀਤਾ ਸੋ ਐਨੀਥਿੰਗ ਐਲਸ ਦੀਪਾ ਭਾਅ ਜੀ ਆਈ ਥਿੰਕ ਆਪਣਾ ਸਾਰੇ ਸਪੋਰਟ ਕਰੋ ਮੇਕ ਸ਼ੋਰ ਯੂ ਪਰਚੇਸ ਦ ਡੀਵੀਡੀ ਸਾਡੇ ਪ੍ਰੋਜੈਕਟ ਜਿਹੜੇ ਆ ਉਹ ਵੀ ਸਪੋਰਟ ਕਰੇ ਗਾਹਾਂ ਵੀ ਕਰੀ ਜਾਇਓ ਐਂਡ ਯੂ ਨੋ as much platform on TVs as we can show kari jaiye keep you up to date apa jitna I promise you Deepa bhai this is the manch jehda apna TV is for you anytime you can come jo bhi tusi program karna chahunde ho most welcome all the youngster basically ke main thode samay to main bhi involved hega ਪਰ ਮੈਂ ਦੇਖਿਆ ਕਿ ਕਿਤੇ ਨਾ ਕਿਤੇ ਕਈ ਵਾਰੀ ਯੰਗਸਟਰ ਜਿਹੜੇ ਹੁੰਦੇ ਆ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਬਿਕੋਜ਼ ਜਿਹੜੇ ਬਾਕੀ ਆ ਉਹਨਾਂ ਨੇ ਮਾਰਕੀਟ ਗ੍ਰੈਬ ਕੀਤੀ ਹੋਈ ਹੈ ਅਤੇ ਯੂਥ ਨੂੰ ਆਉਣ ਨਹੀਂ ਦਿੰਦੇ ਉਹ ਅਤੇ ਜਿਹੜੀ ਨਾਲ ਨਾਲ ਤੁਸੀਂ ਕੁਛ ਮੈਂ ਜ਼ਰੂਰ ਕਹਾਂਗਾ ਵਟ ਯੂ ਥਿੰਕ ਅਬਾਊਟ ਦ ਨਿਊ ਮੀਡੀਆ ਜਿੱਥੇ ਆਪਾਂ ਬੈਠੇ ਹਾਂ ਬਹੁਤ ਵਧੀਆ ਆ ਇਟਸ ਵੈਰੀ ਗੁੱਡ ਨਾ ਸਟੂਡੀਓ ਲੋਟ ਆਫ ਟਾਈਮ ਐਂਡ ਐਫਰਟ ਕਿੱਦਾਂ ਸਾਡੇ ਪ੍ਰੋਜੈਕਟ ਨੂੰ ਆਪਾਂ ਮਿਹਨਤ ਪਾਈ ਆ ਜੀਤੇ ਭਾਅ ਜੀ ਨੇ ਇੱਥੇ ਬਹੁਤ ਵੀ ਮਿਹਨਤ ਪਾਈ ਆ ਸੋ ਜ਼ਰੂਰੀ ਆ ਇਹਨਾਂ ਦੀ ਵੀ ਮਦਦ ਕਰੋ ਸਪੋਰਟ ਕਰੋ ਜਦੋਂ ਜੇ ਪਲੈਟਫਾਰਮ ਹੈ ਨਹੀਂ ਸੀ ਮੀਡੀਆ ਤਾਂ ਆਪਾਂ ਇੱਥੇ ਬੈਠੇ ਨਹੀਂ ਹੋ ਸਕਦੇ ਸਰ ਜ਼ਰੂਰੀ ਆ ਬਹੁਤ ਹੈਵ ਟੂ ਵਰਕ ਟੂਗੈਦਰ ਇਹ ਯੂਨਿਟੀ ਇਹ ਏਕਤਾ ਹੁੰਦਾ ਆ ਸਾਰੇ ਕਹਿੰਦੇ ਏਕਤਾ ਕਰੀਏ ਇਹ ਏਕਤਾ ਹੁੰਦਾ ਕਿ ਤੂੰ ਬੱਚੇ ਨੌਜਵਾਨ ਬਜ਼ੁਰਗ ਸਾਰੇ ਇਕੱਠੇ ਇੱਕ ਪਲੈਟਫਾਰਮ 'ਤੇ ਬਹਿ ਕੇ ਆਪਣਾ ਮਸਲੇ ਇਕੱਠੇ ਲੜੀਏ ਦੋ ਕੁ ਵੀਕ ਤਾਂ ਹੀ ਮੇਰੇ ਹਿਸਾਬ ਨਾਲ ਸਾਡਾ 2 ਜਾਂ 3 ਵੀਕ ਤਾਂ ਹੀ ਆਪਣਾ ਸਟੂਡੀਓ ਸਾਰਾ ਕੰਪਲੀਟ ਹੋ ਜਾਣਾ ਸੋ ਵਿਦ ਦੈਨ ਵੀ ਵਿਲ ਮੇਕ ਵਨ ਪ੍ਰੋਗਰਾਮ ਫੋਰ ਯੂਥ ਐਂਡ ਐਵਰੀਬਾਡੀ ਟੁਗੈਦਰ ਫਿਰ ਉਸ ਦਿਨ ਆਪਾਂ ਇੱਥੋਂ ਫਿਰ ਲਾਈਵ ਕਰਾਂਗੇ ਸੋ ਅੱਜ ਸ਼ਾਮ ਨੂੰ ਜਿਹੜੀ ਫਿਲਮ ਆ ਤੁਸੀਂ ਇਹ ਸੋਲਡ ਆਊਟ ਹੋ ਚੁੱਕੀ ਆ ਸੋ ਅੱਜ ਵੀਆਈਪੀ ਲਿਸਟ ਪੂਰਾ ਬੁੱਕ ਤੇ ਥੋੜੇ ਵੀ ਲੰਡਨ ਦੇ ਗਏ ਬਾਈਜ਼ ਹੈ ਵੀਆਈਪੀ ਆ ਜਸ ਰੋਮੈਂਟ ਵੀ ਅੰਡਰਸਟੈਂਡ ਵੀਆਈਪੀ ਅਸੀਂ ਤਾਂ ਮੈਂ ਤਾਂ ਵੀਆਈਪੀ ਹੈ ਨਹੀਂ ਸੋ ਮੈਂ ਨੂੰ ਅਲਾਉਡ ਆ ਉੱਥੇ ਮੈਂ ਆ ਸਕਦਾ ਉੱਥੇ ਚਿਹਰਾ ਹੋਰ ਹੈ ਨਹੀਂ ਚਿਹਰਾ ਹੈ ਨਹੀਂ ਮੈਂ ਚਿਹਰ ਘਰੋਂ ਲੈ ਕੇ ਆ ਜਾਊਂ ਬਾਈ ਨੋ ਸੀਟਸ ਲੈਫਟ ਫੁੱਲੀ ਬੁੱਕ ਸਾਰੇ ਆਪਾਂ ਇਨਵਾਈਟ ਕੀਤਾ ਕਿਉਂਕਿ
ਆਪਾਂ ਇੱਕ ਗਰੁੱਪ ਨੂੰ ਨਹੀਂ ਸੀ ਪਿਆ ਦੇਣੇ ਤਾਂ ਦੂਆ ਗਰੁੱਪ ਆ ਨਹੀਂ ਸਕਦਾ ਆਪਾਂ ਸਾਰੇ ਇਕੁਅਲ ਸਾਰਿਆਂ ਨੂੰ ਐਵਰੀਵਨਸ ਗਾਟ 2 অর 3 ਟਿਕਟਸ ਫॉर ਈਚ ਜਥੇਬੰਦੀ ਈਚ ਸਿੱਖ ਬਿਜ਼ਨੈਸਸ ਓਕੇ ਸਟੂਡੈਂਟਾਂ ਨੂੰ ਸਾਰੇ ਡਿਫਰੈਂਟ ਯੂਨੀਵਰਸਿਟੀਜ਼ ਸਾਡੇ ਵੀ ਜਿਹੜੇ ਐਕਟਰ ਹੈ ਉਹਨਾਂ ਨੇ ਵੀ ਆਪਣੇ ਪਰਿਵਾਰ ਸੱਦੇ ਹੋਆ ਜਾਂ ਫੈਮਿਲੀ ਸੋ ਐਵਰੀਵਨਸ ਗੋਇੰਗ ਟੂ ਬੀ ਦੇਅਰ 300 ਪੀਪਲ ਗੋਇੰਗ ਟੂ ਬੀ ਦੇਅਰ ਟੁਨਾਈਟ ਐਂਡ London, there's already 150 booked. There's only about 50 seats left in London for the week. So where's the London show? London's going to be on Wednesday at the Robinson. Next Wednesday. Robinson Theatre. Okay. So we will do show over there as well. Yeah, the theater. Okay, Ashmeet, what else you want to say? Because I forgot to ask you. Just thank you for having us. Thank you for supporting us. If it wasn't, like Baji said before, if it wasn't for the support of you guys and people backing this project and believing in us, believing in the, I think a big thing is that like people that, you know, like 10, 15 years ago, people might have been like, oh, you're making a film about grooming. Like, what's that going to do? Because I think a lot of people think like that anyway. Yeah, especially when it comes to like arts and like different forms of obviously doing like Bhujang. This and that, yeah, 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 yeah. But I mean, this hopefully, like Maharaj Gadabha, like this is going to be proved to be a new way for Sikhs, for like young people to connect and come into Seva, to learn, to obviously, like we want to change people's lives. If one person's life is changed through this film, then that's all we've done it. We have to highlight the taboo subjects. For people to understand what we're going through. Yeah, and if we don't highlight them, and like I'm going to address this again, characters, Ashmeet had to go and do sensitive scenes which she may not have been comfortable with, but she knows for the better of the Panth out there that people can see what is actually going on. So she did that for the Panth, and that's how we got to see that. ਸਤਸੰਗ ਜੀ ਜਿੰਨੇ ਵੀ ਆਪਾਂ ਇਹ ਪ੍ਰੋਗਰਾਮ ਜਿਹੜੇ ਦੇਖਾਂਗੇ ਜਦੋਂ ਇਹ ਮੇਰੇ ਹਿਸਾਬ ਨਾਲ ਅੱਜ ਪਲੇ ਜ਼ਰੂਰ ਅਸੀਂ ਕਰਨਾ ਟਾਈਮ ਵੀ ਤੁਹਾਨੂੰ ਜਲਦੀ ਪਤਾ ਲੱਗ ਜਾਣਾ ਗੱਲ ਇਹ ਹੈ ਅਸਲ 'ਚ ਗੱਲ ਇਹਦੀ ਜਿਹੜਾ ਮੇਨ ਮਕਸਦ ਹੈ ਇਸ ਫਿਲਮ ਦਾ ਲੈ ਕੇ ਆਉਣ ਦਾ ਕਿ ਸਿਰਫ ਅਵੇਅਰਨੈਸ ਕ੍ਰੀਏਟ ਕਰਨ ਦਾ ਕਿ ਸਾਡੇ ਯੂਥ ਨੂੰ ਸਾਡੀਆਂ ਯੰਗ ਲੜਕੀਆਂ ਨੂੰ ਜੋ ਕਿ ਯੂਨੀ ਦੇ ਵਿੱਚ ਪੜ੍ਹਦੀਆਂ ਨੇ ਇਹ ਵੀ ਨਹੀਂ ਕਿ ਅਨਪੜ੍ਹ ਨੇ ਜਿਹੜੇ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਟਾਰਗੇਟ ਕੀਤਾ ਜਾਂਦਾ ਹਾਓ ਦੇ ਡੂਏ ਕਿੱਦਾਂ ਪਲਾਨ ਦੇ ਡੂਏ ਪੈਸੇ ਦੇ ਨਾਲ ਵੀ ਉਹ ਤੁਸੀਂ ਇਹ ਫਿਲਮ ਦੇ ਵਿੱਚ ਦਿਖਾ ਲੈਣ ਦੀ ਗੈਟ ਓਲ ਬਿਟ ਐਂਡ ਪੀਸ ਟੁਗੈਦਰ ਕਿ ਇੱਕ ਜਿਹੜੀ ਸਟੋਰੀ ਆ ਰਿਐਲਿਟੀ ਦੇ ਵਿੱਚ ਜੋ ਹੈਪਨ ਹੋਇਆ ਉਹਦੇ 'ਤੇ ਇਹਨਾਂ ਮੇਰੇ ਨੌਜਵਾਨ ਵੀਰਾਂ ਨੇ ਅਤੇ ਭੈਣਾਂ ਨੇ ਇੱਕ ਉਸ ਚੀਜ਼ ਨੂੰ ਪਰਦੇ 'ਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਆ ਅਤੇ ਮੈਨੂੰ ਇਸ ਗੱਲ 'ਤੇ ਪੂਰੀ ਇਸ ਗੱਲ ਦਾ ਵਿਸ਼ਵਾਸ ਆ ਕਿ ਜਿੰਨੀ ਮਿਹਨਤ ਨਾਲ ਇਹਨਾਂ ਨੇ ਕੰਮ ਕੀਤਾ ਜੋ ਮੈਂ ਦੇਖਿਆ ਇਹ ਨਹੀਂ ਕਿ ਮੈਂ ਅੱਜ ਇੱਥੇ ਆਣ ਕੇ ਬੈਠ ਕੇ ਇਹਨਾਂ ਨਾਲ ਗੱਲ ਕਰ ਰਿਹਾ ਕਿ ਮੇਰੀ ਟੀਮ ਡੇ ਟੂ ਡੇ ਅਸੀਂ ਇਹਨਾਂ ਦੇ ਨਾਲ ਕੰਬਾਈਨ ਕੰਮ ਕੀਤਾ ਅਤੇ ਤਕਰੀਬਨ ਜਿੰਨਾ ਵੀ ਟਾਈਮ ਸਵੇਰੇ 7 ਵਜੇ ਤੋਂ ਲੈ ਕੇ ਰਾਤ ਨੂੰ 10-10, 11-11 ਵਜੇ ਤੱਕ ਇਹਨਾਂ ਨੇ ਇਕੱਠਿਆਂ ਨੇ ਕੰਮ ਕੀਤਾ ਅਤੇ ਮੈਂ ਵੀ ਟਾਈਮ ਟੂ ਟਾਈਮ ਇਹਨਾਂ ਨਾਲ ਕੰਟੈਕਟ ਦੇ ਵਿੱਚ ਸੀ ਅਤੇ ਦੀਪੇ ਭਾਅ ਜੀ ਹੋਣੀ ਤਕਰੀਬਨ ਚੈਨ ਭਾਅ ਜੀ ਹੋਰ ਜਿੰਨੇ ਵੀ ਮੁੰਡੇ ਹੈਗੇ ਸਾਰੇ ਨੌਜਵਾਨ ਪੰਮਾ ਭਾਅ ਜੀ ਸਾਰੇ ਇੱਥੇ ਆਣ ਕੇ ਈਵਨ ਸ਼ਮੀਤ ਹੋਣੀ ਵੀ ਉਦੋਂ ਤਾਂ ਸਾਡੇ ਕੋਲ ਹਲੇ ਇੱਥੇ ਪਾਣੀ ਵੀ ਚੋਂਦਾ ਸੀ ਜਦੋਂ ਆਣ ਕੇ ਵਿਚਾਰੇ ਐਡੀਟਿੰਗ ਕਰਦੇ ਰਹੇ ਕੰਮ ਕਰਦੇ ਰਹੇ ਸੋ ਹੋਪਫੁਲੀ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਨੌਜਵਾਨ ਜੋ ਪ੍ਰੋਜੈਕਟ ਲੈ ਕੇ ਚੱਲੇ ਨੇ ਸਿਰਫ ਮਕਸਦ ਕੀ ਹੈ ਮਕਸਦ ਹੈ ਅਵੇਅਰਨੈਸ ਲਿਆਉਣ ਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਫਿਲਮ ਨੂੰ ਦੇਖ ਕੇ ਕਿਤੇ ਸਾਡੀ ਇੱਕ ਭੈਣ ਦੀ ਵੀ ਜ਼ਿੰਦਗੀ ਸੇਵ ਹੋ ਜਾਵੇ ਅਤੇ ਮੈਂ ਕਹਾਂਗਾ ਗੁਰੂ ਸਾਹਿਬ ਦੀ ਕਿਰਪਾ ਨਾਲ ਜੋ ਇਹ ਦਿਖਾ ਲੈਣਾ ਚਾਹੁੰਦੇ ਸੀ ਜੋ ਕਰਨਾ ਚਾਹੁੰਦੇ ਸੀ ਅਤੇ ਉਹਦੇ ਵਿੱਚ ਇਹਨਾਂ ਨੂੰ ਤਰੱਕੀ ਮਿਲੀ ਆ ਦੀਪਕ ਭਾਅ ਜੀ ਐਨੀਥਿੰਗ ਐਲਸ ਭਾਅ ਜੀ ਲਾਸਟ ਥਿੰਗ ਨੋ ਪ੍ਰੋਬਲਮ ਆਈ ਵਾਂਟ ਟੂ ਗਿਵ ਅ ਬਿਗ ਥੈਂਕ ਯੂ ਟੂ ਗੁਰਪ੍ਰੀਤ ਸਿੰਘ ਹੀ ਇਸ ਡਨ ਅ ਲੋਟ ਬਿਹਾਈਂਡ ਦ ਸੀਨਸ ਦੈਟ ਨੋ ਵਨ ਨੋਜ਼ ਅ ਹੈਲ ਆਫ ਅ ਲੋਟ ਐਂਡ ਮਹਾਰਾਜ ਕਿਰਪਾ ਗੁਰਪ੍ਰੀਤ ਸਿੰਘ ਤੇ ਚੈਨ ਭਾਅ ਜੀ ਦੱਸ ਹਨਾ ਯਾ ਗੁਰਪ੍ਰੀਤ ਡਨ ਸੋ ਮਚ ਬਿਹਾਈਂਡ ਦ ਸੀਨਸ ਦਿਨ ਰਾਤ ਮੈਂ ਫੋਨ ਤੇ ਉਹਦੇ ਨਾਲ ਲੱਗਿਆ ਹੀ ਇਸ ਡਨ ਸੋ ਮਚ ਸੋ ਹੀ ਡਿਡਨਟ ਵਾਂਟ ਹਿਸ ਨੇਮ ਮੈਂਸ਼ਨਡ But I'm going to mention it. But we do anyway because we know what, where credit is where due. Without him, this behind the scenes, he's done a lot on set. On set, Benji knows. He brought her emotions, white people, he would bring it cool. He done well. He got the team going good. Godfrey was a really good team member to have on board, really good. We all gelled well. That's what it was. If sometimes you don't get on, there's negativity. Things can't work. But this is a good thing if we are working together, right? Negative, positive, ta saare ch hundi hai. Okay, if we work together, they're like as a group, as so we combine together, koi bhi kaam nahi jada aukha hai. We can do anything, we can achieve anything, okay? So, os cheez nu inhan ne matlab saboot dene di koshish kiti ke naujawan, not just naujawan, saadiyan bhenna bhi, Ishmeet Vargiyan jinhan ne
ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਇਕੁਐਲਿਟੀ ਦੇ ਨਾਲ ਇਹਨਾਂ ਨੇ ਕੰਮ ਕੀਤਾ ਅਤੇ ਇਸ ਪ੍ਰੋਜੈਕਟ ਨੂੰ ਅਸੀਂ ਜ਼ਰੂਰ ਅਰਦਾਸ ਬੇਨਤੀ ਕਰਾਂਗੇ ਕਿ ਸਕਸੈਸਫੁਲ ਹੋਵੇ ਜੋ ਇਹਨਾਂ ਦੀ ਕੋਸ਼ਿਸ਼ ਹੈ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਪ੍ਰੋਗਰਾਮ ਕਰਾਂਗੇ ਈਵਨ ਇਸ ਮੀਡੀਆ ਇਸ ਪਲੇਟਫਾਰਮ 'ਤੇ ਸਾਰੇ ਓਲਡ ਯੂਥ ਲਈ 24/7 ਓਪਨ ਆ ਆਪਣੇ ਸੁਜੈਸ਼ਨ ਜਿੱਦਾਂ ਦਾ ਵੀ ਇਹ ਪ੍ਰੋਗਰਾਮ ਲੱਗਿਆ ਉਹ ਜ਼ਰੂਰ ਸਾਨੂੰ ਫੋਨ ਕਰਕੇ ਜਾਂ ਈਮੇਲ ਰਾਹੀਂ ਉਹ ਟਵੀਟ ਤੁਸੀਂ ਜ਼ਰੂਰ ਦੱਸਣਾ ਸੇ ਹੁਣ ਆਪਾਂ ਭਾਜੀ ਇੱਥੇ ਵਾਇੰਡ ਅਪ ਕਰ ਦਈਏ ਜੀ ਥੈਂਕ ਯੂ ਸੋ ਟਾਈਮ ਬਹੁਤ ਥੋੜ੍ਹਾ ਅਤੇ ਅਖੀਰ ਦੇ ਵਿੱਚ ਅਸੀਂ ਪ੍ਰੋਗਰਾਮ ਕਰਦੇ ਕਿਸੇ ਨੂੰ ਹਰਟ ਕਰ ਗਏ ਹੋਈਏ ਜਾਂ ਕੋਈ ਸ਼ਬਦ ਇੱਦਾਂ ਦਾ ਮੈਂ ਕਹਿ ਗਿਆ ਹੋਵਾਂ ਜੋ ਕਿਸੇ ਨੂੰ ਕਿਸੇ ਦੀ ਸ਼ਾਨ ਦੇ ਖਿਲਾਫ ਹੋਵੇ ਉਹ ਮੇਰੇ ਈਵਨ ਮੇਰੇ ਗੈਸਟ ਜਾਂ ਮੇਰੇ ਆਪਣੇ ਬਿਹਾਫ 'ਤੇ ਮੈਂ ਸਾਰੇ ਸਾਧ ਸੰਗਤਾਂ ਉੱਤੋਂ ਮਾਫ਼ੀ ਮੰਗਦਾ ਅਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਪ੍ਰੋਗਰਾਮ ਲੈ ਕੇ ਆਉਣ ਦੀ ਅਤੇ ਅਖੀਰ ਦੇ ਵਿੱਚ ਦਿਓ ਆ ਗਿਆ ਫਤਿਹ ਬੁਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Thank you.